ਅਕੋਟ ਹਰਤੇ ਨਾਮ ਲਈ। ਵਾਹਿਗੁਰੂ ਦਾ ਨਾਮ ਲੈਣ ਦੇ ਨਾਲ, ਵਾਹਿਗੁਰੂ ਦਾ ਨਾਮ ਜਪਣ ਦੇ ਨਾਲ, ਅੱਗ ਕਹਿੰਦੇ ਨੇ ਕਮਾਏ ਹੋਏ ਪਾਪ, ਇੱਕ ਹੁੰਦੇ ਨੇ ਚਿਤਲੇ ਹੋਏ ਜਿਹੜੇ ਸਾਡੇ ਸੋਚ ਲਈਆਂ ਅਸੀਂ ਐਂ ਕਰਨਾ, ਇੱਕ ਹੁੰਦੇ ਨੇ ਕਮਾਏ ਹੋਏ ਜਿਹੜੇ ਕਮਾ ਲਏ ਨੇ ਜਿਹਨਾਂ ਦਾ ਪਛਤਾਵਾ ਮਨ ਦੇ ਵਿੱਚ ਹੈ, ਉਹ ਉਹਨਾਂ ਨੂੰ ਅੱਗ ਕਹਿੰਦੇ ਨੇ। ਕੋਟ ਕਹਿੰਦੇ ਨੇ ਕਰੋੜਾਂ, ਅੱਗ ਕੋਟ ਹਰਤੇ ਨਾਮ ਲਈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ ਮੈਂ ਹੈਰਾਨ ਹੁੰਦਾ ਹਾਂ ਕਿ ਕਰੋੜਾਂ ਪਾਪ ਹਨ ਨਾਮ ਲੈਣ ਦੇ ਨਾਲ ਨਾਸ਼ ਹੋ ਜਾਂਦੇ ਨੇ। ਤੇ ਤੁਸੀਂ ਦੇਖੋ ਜਿਹਦਾ ਪਾਪ ਕੀਤਾ ਹੋਵੇ ਉਹਦਾ ਪਾਪ ਉਹਦੇ ਅੰਦਰ ਜਦ ਉੱਠ ਖੜਾ ਹੋਵੇ ਉਹਨੂੰ ਸੌਣ ਨਹੀਂ ਦਿੰਦਾ। ਕਿਸੇ ਨੇ ਕਤਲ ਕੀਤਾ ਹੋਵੇ, ਕਿਸੇ ਨੇ ਵਿਕਾਰ ਕੀਤਾ ਹੋਵੇ, ਕਿਸੇ ਨੇ ਪਾਪ ਕੀਤਾ ਹੋਵੇ, ਉਹ ਤੋਂ ਪਾਠ ਨਹੀਂ ਹੁੰਦਾ, ਉਹ ਤੋਂ ਸੇਵਾ ਨਹੀਂ ਹੁੰਦੀ। ਜਿਵੇਂ ਅੱਖ ਦੇ ਵਿੱਚ ਰੜਕ ਪੈਂਦੀ ਹੈ ਨਾ, ਇਵੇਂ ਉਹ ਰੜਕ ਹੈ ਜਿਹੜੀ ਉਹ ਗਿਲਟੀ ਜਿਹੜਾ ਹੈ ਦੁੱਖ ਹੈ ਉਹ ਮਨ ਦੇ ਵਿੱਚ ਖੜਾ ਹੋ ਜਾਂਦਾ, ਉਹਨੂੰ ਸੌਣ ਨਹੀਂ ਹੁੰਦਾ। ਜਿੰਨਾ ਚਿਰ ਪਛਤਾਵਾ ਉਹ ਪੂਰਾ ਕਰ ਨਹੀਂ ਲੈਂਦਾ ਉਹਨਾਂ ਚਿਰ ਤੱਕ ਦੁੱਖ ਜਾਂਦਾ ਨਹੀਂ। ਪਰ ਗੁਰੂ ਅਰਜਨ ਦੇਵ ਕਹਿੰਦੇ ਗੁਰੂ ਏਡਾ ਮਹਾਨ ਹੈ ਮੈਂ ਹੈਰਾਨ ਹੋ ਜਾਂਦਾ ਜਿਸਮ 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 ਭਾਈ ਅੱਗ ਕੋਟ ਹੱਥ ਨਾਮ ਲਈ ਲੋਕੋ ਕਰੋੜਾਂ ਪਾਪ ਹਨ ਜਿਹੜੇ ਨਾਮ ਲੈਣ ਨਾਲ ਨਾਸ ਹੋ ਜਾਂਦੇ। ਫਿਰ ਕਈ ਲੋਕ ਇਉਂ ਕਹਿ ਦਿੰਦੇ ਹਨ ਵੀ ਮੈਂ ਨਾਮ ਨਹੀਂ ਜਪਦਾ ਕਿਸੇ ਨੂੰ ਕੀਤੀ ਹੋਈ ਹੈ। ਬੜੀਆਂ ਵਿਚਿੱਤਰ ਗੱਲਾਂ ਮਹਾਰਾਜ ਦਾ ਪਾਠ ਤੁਸੀਂ ਸੁਣੋ ਕਰੋ, ਮਹਾਰਾਜ ਬਹੁਤ ਵਿਚਿੱਤਰ ਗੱਲਾਂ ਦੱਸਦੇ। ਵਾਹਿਗੁਰੂ ਮਹਾਰਾਜ ਕਹਿੰਦੇ ਨੇ ਹਰਨਾ ਜਪੈ ਤੇ ਹਰਤੇ ਗੁਰੂ। ਜਿਹੜਾ ਮਨੁੱਖ ਇਸ ਧਰਤੀ ਦੇ ਉੱਤੇ ਵਾਹਿਗੁਰੂ ਦਾ ਨਾਮ ਨਹੀਂ ਨਾ ਜਪਦਾ ਉਹ ਵਾਹਿਗੁਰੂ ਤੋਂ ਦੂਰ ਚਲਿਆ ਜਾਂਦਾ। ਬਾਣੀ ਪੜ੍ਹਨੀ ਹੈ ਜਿਹੜੀ ਇਹ ਗੁਰੂ ਦੀ ਉਂਗਲੀ ਪਕੜਨੀ ਹੈ। ਇਹ ਦੁਨੀਆਂ ਦਾ ਮੇਲਾ ਛੋਟਾ ਜਿਹਾ ਬੱਚਾ ਹੋਵੇ ਜਿਹੜਾ ਜੀ ਉਹ ਮੇਲੇ ਵਿੱਚ ਤੁਰਿਆ ਜਾਂਦਾ, ਜਿੰਨਾ ਚਿਰ ਬਾਪੂ ਦੀ ਉਂਗਲੀ ਫੜੀ ਹੋਈ ਹੈ ਉਹਨਾਂ ਚਿਰ ਉਹ ਹੱਸਦਾ ਖੇਡਦਾ ਖਾਣ ਨੂੰ ਵੀ ਉਹਨੂੰ ਸਭ ਕੁਝ ਚੰਗਾ ਲੱਗਦਾ। ਜਦ ਬਾਪੂ ਦੀ ਉਂਗਲੀ ਛੱਡ ਦਿੱਤੀ ਉਹ ਕੁਛ ਨਹੀਂ ਚੰਗਾ ਲੱਗਦਾ, ਉਹ ਦੇਖਣਾ ਵੀ ਮੈਂ ਜਾਊ ਕਿੱਥੇ। ਭੁੱਲ ਗਿਆ, ਭੁੱਲਿਆ ਹੋਇਆ ਜਿਹੜਾ ਭਟਕਿਆ ਹੋਇਆ ਬੱਚਾ ਉਹਨੂੰ ਕੋਈ ਮਰਜ਼ੀ ਚੱਕ ਕੇ ਲੈ ਜਾਵੇ, ਮਾਰ ਦੇਵੇ, ਕਿਸੇ ਪਾਸੇ ਲੈ ਜਾਵੇ, ਕੁਛ ਕਰਾਵੇ, ਉਹਦੇ ਉਹਦੀ ਜ਼ਿੰਦਗੀ ਤਬਾਹ ਹੋ ਜਾਂਦੀ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਚੇਤਾਵਨੀ ਦਿੰਦੇ ਨੇ ਹਰਨਾ ਜਪੈ ਤੇ ਹਰਤੇ ਦੂਰ, ਦਸੰਤਰ ਭਵੈ ਸਿਰ ਪਾਵੈ ਧੂਰ। ਦਸੰਤਰ ਕਹਿੰਦੇ ਨੇ ਵੱਖ ਵੱਖ ਦਿਸ਼ਾਵਾਂ ਦੇ ਵਿੱਚ ਜਿਹੋ ਜਿਹੇ ਖਿਆਲ ਮਨ ਦੇ ਵਿੱਚ ਪੈਦਾ ਹੁੰਦੇ ਨੇ ਉਹੋ ਜਿਹੀਆਂ ਦਿਸ਼ਾਵਾਂ ਦੇ ਵਿੱਚ ਮਨ ਖਿੱਚਿਆ ਚਲਿਆ ਜਾਇਆ ਕਰਦਾ। ਜਿਹੜਾ ਹਰੀ ਨੂੰ ਜਪਦਾ ਨਹੀਂ, ਗੁਰੂ ਦੇ ਕਹੇ ਅਨੁਸਾਰ ਬਾਣੀ ਪੜ੍ਹਦਾ ਨਹੀਂ, ਵਾਹਿਗੁਰੂ ਤੋਂ ਦੂਰ ਹੁੰਦਾ ਚਲਿਆ ਜਾਂਦਾ ਹੈ। ਜਿੰਨੀ ਵਾਹਿਗੁਰੂ ਤੋਂ ਦੂਰੀ ਹੈ ਉਹਨੀ ਭਟਕਣਾ ਹੈ ਮਨ ਦੇ, ਉਹਨੀ ਅਸ਼ਾਂਤੀ ਹੈ, ਉਹਨਾਂ ਦੁੱਖ ਹੈ, ਉਹਨੇ ਕਲੇਸ਼ ਹਨ। ਉਹ ਕਲੇਸ਼ ਨੇ ਜਿਹੜੇ ਉਹਨਾਂ ਕਲੇਸ਼ਾਂ ਕਰਕੇ ਮਨੁੱਖ ਇਹੋ ਜਿਹੇ ਕਰਮ ਕਰਦਾ ਹੈ। ਅਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ ਸਿਰ ਦੇ ਵਿੱਚ ਧੂੜ ਪਾਉਂਦਾ ਹੈ, ਮਨੁੱਖ ਖੇ ਪਾਉਂਦਾ ਹੈ ਆਪਣੇ ਸਿਰ ਦੇ ਵਿੱਚ, ਸੰਤਰ ਭਾਵੈ ਸਿਰ ਪਾਵੈ ਧੂੜ। ਧੂੜ ਪੈਂਦੀ ਹੈ ਸਿਰ ਦੇ ਵਿੱਚ, ਵਿਕਾਰਾਂ ਦੀ ਧੂੜ ਪੈਂਦੀ ਹੈ, ਮਨੁੱਖ ਰੋਂਦਾ ਹੈ। ਸੋ ਇਹੋ ਜਿਹਾ ਮਨੁੱਖ ਦਾ ਹਾਲ ਹੁੰਦਾ ਹੈ। ਜਿਹੜਾ ਪ੍ਰਸੰਗ ਪਿੱਛੇ ਚੱਲ ਰਿਹਾ ਹੈ ਲਗਾਤਾਰ ਇਤਿਹਾਸ ਦੀ ਲੜੀ ਦੇ ਵਿੱਚ, ਉਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ, ਆਪਾਂ ਸ਼ਹੀਦੀ ਸਰਵਣ ਕਰ ਚੁੱਕੇ ਹਾਂ। ਗੁਰੂ ਅਰਜਨ ਦੇਵ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੌਵੇਂ ਪਿਤਾ ਔਰੰਗਜ਼ੇਬ ਦੇ ਸਾਹਮਣੇ ਸਵੀਕਾਰ ਕੇ ਆਪਣੀ ਦੇਹ ਦਾ ਟੀਕਰਾ ਭੰਨ ਚੁੱਕੇ ਹਨ ਅਤੇ ਸਾਰੇ ਸਾਧੂਆਂ ਦੇ ਵਿੱਚ, ਸਾਰੇ ਸਮਾਜ ਦੇ ਵਿੱਚ ਜਿਹਦੇ ਹਾਹਾਕਾਰ ਮਚ ਗਈ ਹੈ ਕਿ ਇੱਕ ਨੌਵਾਂ ਗੁਰੂ, ਗੁਰੂ ਨਾਨਕ ਪਾਤਸ਼ਾਹ ਦਾ ਨੌਵਾਂ ਸਰੂਪ ਔਰੰਗਜ਼ੇਬ ਦੇ ਸਾਹਮਣੇ ਇਕੱਲਾ ਹੀ ਅੜ ਖੜੋਤਾ ਹੈ ਅਤੇ ਆਪਣਾ ਸਰੀਰ ਦਾ ਟੀਕਰਾ ਭੰਨ ਕੇ ਉਹ ਸ਼ਹੀਦੀ ਪ੍ਰਾਪਤ ਕਰ ਚੁੱਕਾ, ਹਾਹਾਕਾਰ ਮਚ ਚੁੱਕੀ ਹੈ ਅਤੇ ਜਿਹਨੇ ਇਹਦਾ ਸ਼ਹੀਦੀ ਦਾ ਕਿੱਡਾ ਵੱਡਾ ਪ੍ਰਭਾਵ ਪਿਆ ਹੈ, ਇਹ ਜਿਹਨੇ ਲੋਕ ਹਨ ਸਾਧੂ ਹਨ ਉਹਨਾਂ ਨੇ ਨਿੰਦਿਆ ਕੀਤੀ ਹੈ ਔਰੰਗਜ਼ੇਬ, ਔਰੰਗਜ਼ੇਬ ਨੂੰ ਬਦਦੁਆਵਾਂ ਦਿੱਤੀਆਂ ਕਿ ਤੂੰ ਗੁਰੂ ਅਰਜਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਨਹੀਂ ਕੀਤਾ, ਤੂੰ ਆਪਣੀ ਪਾਤਸ਼ਾਹੀ ਖਤਮ ਕਰ ਲਈ, ਆਪਣੀ ਵੰਸ਼ ਕੀਰ ਲਈ ਹੈ। ਭਾਈ ਮਤੀਦਾਸ, ਭਾਈ ਸਤੀਦਾਸ ਇਹਨਾਂ ਨੇ ਵੀ ਕਹਿ ਦਿੱਤਾ ਕਿ ਤੂੰ ਸਾਨੂੰ ਨਹੀਂ ਕੀਰਿਆ, ਤੈਂ ਆਪਣੀ ਵੰਸ਼ ਖਤਮ ਕਰ ਲਈ ਹੈ, ਨਾਸ ਖਤਮ ਕਰ ਲਈ।
ਅਰਦਾਸ ਕਰ ਰਿਹਾ ਹੈ ਆਪਣੇ ਰਾਜ ਦਾ ਤੇ ਭਾਈ ਮੱਦੀ ਦਾਸ ਜੀ ਤਾਂ ਇਹ ਕਹਿ ਗਏ ਸਨ ਕਿ ਤੈਨੂੰ ਅੱਜ ਤੋਂ ਬਾਅਦ ਦਿੱਲੀ ਦੇ ਵਿੱਚ ਸੌਣਾ ਰਹਿਣਾ ਨਸੀਬ ਨਹੀਂ ਹੋਵੇਗਾ। ਸੋ ਜਿੰਨਾ ਚਿਰ ਤੱਕ ਬਾਦਸ਼ਾਹ ਰਾਜ ਕਰਦਾ ਰਿਹਾ ਹੈ ਤੇ ਸ਼ਹੀਦੀ ਤੋਂ ਬਾਅਦ ਸਿੰਘਾਂ ਦੀ ਸਿੱਖਾਂ ਦੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਔਰੰਗਜ਼ੇਬ ਨੂੰ ਦਿੱਲੀ ਦੇ ਵਿੱਚ ਬੈਠਣਾ ਨਸੀਬ ਨਹੀਂ ਹੋਇਆ। ਦੱਖਣ ਦੇ ਵਿੱਚ ਚਲੇਗਾ, ਦੱਖਣ ਦੇ ਵਿੱਚ ਹੀ ਉਹਦੀ ਕਬਰ ਬਣੀ। ਦੂਜੀ ਗੱਲ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ੀਸ ਅਨੰਦਪੁਰ ਸਾਹਿਬ ਲੈ ਕੇ ਗਏ ਹਨ ਭਾਈ ਜੈਤਾ ਜੀ ਤੇ ਉੱਥੇ ਜਿਹੜਾ ਸਵਾਲ ਪੁੱਛਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਜੈਤੇ ਨੂੰ ਕਿ ਜੈਤੇ ਆਇਓ ਦੱਸ ਵੀ ਦਿੱਲੀ ਦੇ ਵਿੱਚ ਸਿੱਖਾਂ ਦੇ ਘਰ ਕਿੰਨੇ ਸਨ। ਕਹਿੰਦਾ 1400-1500 ਘਰ ਹੋਣਗੇ। ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਹੋਈ, ਗੁਰੂ ਪਿਤਾ ਦੀ ਕੋਈ ਸਿੱਖ ਨਹੀਂ ਉੱਠ ਕੇ ਬੋਲਿਆ। ਕਹਿੰਦੇ ਮਹਾਰਾਜ ਲਹਿਰ ਇੰਨਾ ਸੀ, ਡਰੇ ਹੋਏ ਇੰਨੇ ਸੀ, ਕੋਈ ਸਿੱਖ ਬੋਲੇ ਨਹੀਂ। ਸ਼ਹੀਦੀ ਦਾ ਇਹ ਵੱਡਾ ਪ੍ਰਭਾਵ ਪਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 75 ਦੇ ਵਿੱਚ ਸ਼ਹੀਦੀ ਹੋਈ ਹੈ ਤੇ 1699 ਦੇ ਵਿੱਚ ਤਕਰੀਬਨ 24-25 ਸਾਲ ਦਾ ਅਰਸਾ ਹੈ, 1699 ਦੇ ਵਿੱਚ ਖਾਲਸਾ ਪੰਥ ਸਾਜਿਆ ਹੈ। ਮਹਾਰਾਜ ਨੇ ਉਸ ਵੇਲੇ ਸੰਕਲਪ ਕੀਤਾ ਕਿ ਜੈਦਾ ਭਾਈ ਜੈਦਿਆ ਇਹੋ ਜਿਹਾ ਖਾਲਸਾ ਸਜਾਉਂ ਜਿਹੜਾ ਲੁਕਿਆ ਹੋਇਆ ਵੀ ਦੁਨੀਆਂ ਦੇ ਵਿੱਚ ਲੁਕੂਗਾ। ਜਿਹਨੇ ਸਿੱਖ ਧਰਮ ਧਾਰਨ ਕਰਨਾ, ਜਿਹਨੇ ਖਾਲਸਾ ਬਣਨਾ, ਕੰਮ ਕੀ ਕਰਦਾ ਸਾਧ ਸੰਗਤ ਤੋਂ ਲੁਕ ਕੇ ਜੀਵ ਲੁਕੂਗਾ। ਕੰਨਾਂ ਦੇ ਵਿੱਚ ਲੋਕ ਮੰਤਰ ਦਿੰਦੇ ਹਨ, ਲੁਕ ਲੁਕ ਕੇ ਪ੍ਰਚਾਰ ਕਰਦੇ ਹਨ, ਪਰ ਮਹਾਰਾਜ ਨੇ ਲਕਾਰ ਕੇ ਪ੍ਰਚਾਰ ਕੀਤਾ ਮੇਰਾ ਖਾਲਸਾ ਜਿਹੜਾ ਉਹ ਗਾਡੀ ਰਾਹ ਦੇ ਉੱਤੇ ਤੁਰੇਗਾ। ਗੀਡੀ ਰੋਡ ਜਿਹੜੀ ਹੁੰਦੀ ਹੈ ਉਸ ਰਾਹ ਦੇ ਉੱਤੇ ਤੁਰੂਗਾ, ਉਹਨੂੰ ਉਹ ਲੁਕਿਆ ਹੋਇਆ ਵੀ ਲੁਕੂਗਾ ਨਹੀਂ। ਪਾਪ ਕਰੇਗਾ ਤਾਂ ਪੱਟ ਪੜਿਆ ਜਾਏਗਾ, ਉਹ ਲੁਕ ਨਹੀਂ ਸਕਦਾ, ਪਾਪ ਨਹੀਂ ਕਰ ਸਕਦਾ, ਇਹੋ ਜਿਹਾ ਖਾਲਸਾ ਬਣ ਗਿਆ। ਸੋ ਇਹ ਵੱਡਾ ਸ਼ਹੀਦੀ ਦਾ ਅਸਰ ਪਿਆ ਤੇ ਉਸ ਵੇਲੇ ਦੇ ਸਿੱਖ ਲਕਾਰੇ ਹੋਏ ਮਹਾਰਾਜ ਦੇ ਔਰੰਗਜ਼ੇਬ ਜੁਮੇ ਦੀ ਨਮਾਜ਼ ਪੜ੍ਹਨ ਜਾਮਾ ਮਸਜਿਦ ਦੇ ਵਿੱਚ ਦਿੱਲੀ ਦੇ ਵਿੱਚ ਗਿਆ ਤੇ ਮਹਾਰਾਜ ਦੇ ਇਹ ਵਚਨ ਸੁਣ ਕੇ ਉਸ ਸਿੱਖ ਨੇ ਇੱਕ ਘੜੀ ਜਦੋਂ ਬੇੜੀ ਤੋਂ ਉਤਰ ਕੇ ਜਮਨਾ ਤੋਂ ਨਿਕਲ ਕੇ ਬੇੜੀ ਦੇ ਵਿੱਚ ਬੈਠਣ ਲੱਗਿਆ, ਨਾ ਜਾਣ ਲੱਗਿਆ, ਉਤਰ ਕੇ ਜਾਮਾ ਮਸਜਿਦ ਉਹਨੇ ਇੱਟ ਚੱਪੀ ਤੇ ਇੱਟ ਬਾਦਸ਼ਾਹ ਦਾ ਨਿਸ਼ਾਨਾ ਬਣਾ ਕੇ ਮਾਰੀ, ਇੱਟ ਦਾ ਨਿਸ਼ ਕਰਦੀ ਲੱਗੀ ਤਾਂ ਨਹੀਂ ਹੋਈ ਉਹਦੇ, ਪਰ ਉਹਨੇ ਕਿਹਾ ਫੜ ਕੇ ਲਿਆਓ ਮੇਰੇ ਇੱਟ ਮਾਰੀ ਕਿਵੇਂ ਕਿਉਂ ਮਾਰੀ, ਪਤਾ ਲੱਗਿਆ ਵੀ ਇੱਟ ਮਾਰੀ ਹੈ, ਇਹ ਸਿੱਖ ਹੈ ਗੁਰੂ ਤੇਗ ਬਹਾਦਰ ਮਹਾਰਾਜ, ਉਹਨੇ ਇੱਟ ਮਾਰੀ ਹੈ ਕਿਉਂਕਿ ਤੈਂ ਗੁਰੂ ਨੂੰ ਸ਼ਹੀਦ ਕੀਤਾ। ਸਿੱਖ ਆਪਣੀ ਸ਼ਹੀਦੀ ਦੇ ਗਿਆ ਔਰ ਜੁੱਤ ਪੈਦਾ ਹੋ ਗਈ ਸਿੱਖਾਂ ਦੇ ਵਿੱਚ ਇੰਨੀ ਕਿ ਉਹ ਉੱਠ ਕੇ ਬਾਦਸ਼ਾਹ ਨੂੰ ਇੱਟਾਂ ਮਾਰਨ ਵਾਲੇ ਨੂੰ ਇਹ ਸ਼ਹੀਦੀ ਦਾ ਦਾਨ ਹੈ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਇਹ ਦਾਨ ਪ੍ਰਾਪਤ ਹੋਇਆ ਤੇ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਲਗਨ ਕਰ ਦਿੱਤਾ ਸੀ ਕਿ ਜੈਤਾ ਜਿਹੜਾ ਸਾਡਾ ਸ਼ੀਸ ਹੈ ਇਹ ਆਪਣੇ ਆਪ ਤੇਰੀ ਧੋਲੀ ਦੇ ਵਿੱਚ ਆ ਜਾਵੇ, ਇਹ ਸ਼ੀਸ ਨੂੰ ਜਾ ਕੇ ਅਨੰਦਪੁਰ ਸਾਹਿਬ ਲੈ ਕੇ ਜਾਣਾ। ਦੇਖੋ ਅੱਜ ਦਾ ਸਮਾਂ ਹੈ ਜਿਹੜਾ ਸਾਡੇ ਵਿੱਚੋਂ 500-550 ਸਾਲ ਮਹਾਰਾਜ ਦਾ ਇਸ ਧਰਮ ਨੂੰ ਚਲਾਇਆ ਹੋ ਚੁੱਕੇ ਨੇ, ਪਰ ਅਜੇ ਸਾਡੇ ਵਿੱਚੋਂ ਹੰਕਾਰ ਹੈ ਜਿਹੜਾ ਜਾਤ ਦਾ ਹੰਕਾਰ ਸਾਡੇ ਵਿੱਚੋਂ ਨਿਕਲਿਆ। ਮੱਥਾ ਕਿਉਂ ਗੁਰੂ ਗ੍ਰੰਥ ਸਾਹਿਬ ਨੂੰ ਟੇਕਦੇ ਹਾਂ, ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕਦੇ ਹਾਂ, ਪਰ ਜਾਤ ਸਾਡੇ ਵਿੱਚੋਂ ਨੀਵੀਂ ਜਾਤ ਵਾਲਿਆਂ ਨੂੰ ਅਸੀਂ ਬੁਲਾ ਕੇ ਰਾਜੀ ਹਾਂ। ਇਹ ਸਾਡੀ ਤਰੱਕੀ ਦੇ ਸਭ ਤੋਂ ਵੱਡੀ ਰੁਕਾਵਟ ਹੈ, ਸਭ ਤੋਂ ਵੱਡੀ ਰੁਕਾਵਟ ਇਹ ਭਾਈ ਜੈਤਾ ਹੈ ਜਿਹੜਾ ਇਹਦੇ ਮਾਤਾ ਪਿਤਾ ਦਾ ਵਿਆਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਨਾਲ ਹੋਇਆ। ਇਹਨਾਂ ਦੀ ਮਾਤਾ ਉਹ ਬ੍ਰਾਹਮਣਾਂ ਦੇ ਘਰ ਵਿੱਚੋਂ, ਪਿਤਾ ਉਹ ਉਸੀ ਨੀਵਿਆਂ ਦੇ ਘਰ ਵਿੱਚੋਂ, ਨੀਵੀਂ ਜਾਤ ਜਿਹਨੂੰ ਸ਼ੂਦਰ ਕਹਿੰਦੇ ਨੇ ਉਹਨਾਂ ਦੇ ਵਿੱਚੋਂ। ਤੇ ਜਦੋਂ ਸ਼ਾਸਤਰ ਹੈ ਜਿਹੜਾ ਬ੍ਰਾਹਮਣਾਂ ਦਾ ਸ਼ਾਸਤਰ ਬਣਾਇਆ ਮਨੂ ਦਾ, ਉਹ ਕਹਿੰਦਾ ਕੋਈ ਨੀਵੀਂ ਜਾਤ ਵਾਲਾ ਉੱਚੀ ਜਾਤ ਦੀ ਲੜਕੀ ਨਾਲ ਵਿਆਹ ਕਰਾ ਲਵੇ, ਜਿਹੜੇ ਉਹਨਾਂ ਦੇ ਬੱਚਾ ਪੈਦਾ ਹੁੰਦਾ, ਔਲਾਦ ਪੈਦਾ ਹੁੰਦੀ ਹੈ, ਉਹਨੂੰ ਚਿਨਾਰ ਕਹਿੰਦੇ। ਸਭ ਤੋਂ ਨੀਵੀਂ ਜਾਤ ਹੈ ਜਿਹੜੀ ਉਹਨੂੰ ਚਿਨਾਰ ਕਿਹਾ। ਤੇ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੇ ਵਚਨ ਕੀਤੇ ਨੇ ਉਹ ਵਚਨ ਇਹ ਕਹੇ ਨਹੀਂ, ਕਮਾ ਕੇ ਵੀ ਦਿਖਾਏ ਨੇ ਸਾਰੇ ਗੁਰੂ ਸਾਹਿਬਾਨ। ਗੁਰੂ ਸਾਹਿਬ ਜੀ ਦਾ ਪਵਿੱਤਰ ਵਚਨ ਹੈ ਮਹਾਂਵਾਕ ਗੁਰੂ ਬਾਬਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕਿ ਨੀਚਾ ਅੰਦਰ ਨੀਚ ਜਾ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵਡਿਆ ਸਿਉ।
ਮੈਂ ਨੀਵਿਆਂ ਦੇ ਨਾਲ ਸੰਗਠਨ ਮੇਰਾ ਨੀਵਿਆਂ ਨੂੰ ਉੱਚੇ ਉੱਚੇ ਕਰਾਂ ਨੀਚਾ ਹੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰਾਇ ਨੀਚਿਆਂ ਨੂੰ ਉੱਚੇ ਕਰਨ ਵਾਲਾ ਮੇਰਾ ਗੋਬਿੰਦ ਮੇਰਾ ਗੁਰੂ ਐਸਾ ਹੈ ਕਿਸੇ ਦਾ ਡਰ ਪੈ ਨਹੀਂ ਸਕਦਾ ਸੋ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਹਨਾਂ ਦਾ ਵਿਆਹ ਕੀਤਾ ਭਾਈ ਜੈਤੇ ਦੇ ਮਾਂ ਅਤੇ ਪਿਓ ਦਾ ਅਤੇ ਉਹਨਾਂ ਦੇ ਰਾਤ ਇਹ ਪੈਦਾ ਹੋਈ ਚਨਾਲ ਸੀ ਜਿਹੜੇ ਮਾਤਾ ਗੁਜਰੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਤੇ ਭਾਈ ਜੈਤੇ ਨੂੰ ਦੋਵਾਂ ਨੂੰ ਇਕੱਠਿਆਂ ਬੁਲਾ ਕੇ ਸ਼ਾਦੀ ਛਕਾਉਂਦੇ ਹੁੰਦੇ ਸੀ ਇਕੱਠੀ ਗੁਰੂ ਘਰ ਦੇ ਵਿੱਚ ਵਿਦਿਆ ਪ੍ਰਾਪਤ ਹੋਈ ਤੁਸੀਂ ਅੰਦਾਜ਼ਾ ਲਾ ਲਓ ਵੀ ਨੀਵਿਆਂ ਦੀ ਕਿੰਨੀ ਕਦਰ ਹੈ ਜਿਹਨਾਂ ਨੂੰ ਅਜੇ ਵੀ ਅਸੀਂ ਸ਼ੂਦਰ ਕਹਿ ਕੇ ਪਾਸੇ ਛੱਡ ਦਿੰਦੇ ਹਾਂ ਗੁਰੂ ਨਾਨਕ ਦੇ ਘਰ ਦੇ ਵਿੱਚ ਇੰਨਾ ਮਾਣ ਸਤਿਕਾਰ ਪ੍ਰਾਪਤ ਹੋਇਆ ਇਹ ਇੱਕ ਪਹਿਲਾ ਸਿੱਖ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਸੀਸ ਲੈ ਕੇ ਦੇਖ ਲਓ 300-400 ਕਿਲੋਮੀਟਰ ਦਾ ਏਰੀਆ ਪੈਂਦਾ ਦਿੱਲੀ ਤੋਂ ਲਾ ਕੇ ਅਨੰਦਪੁਰ ਸਾਹਿਬ ਤੱਕ ਇੱਕ ਤਾਂ ਸੀਸ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਚੁੱਕਿਆ ਹੋਇਆ ਹੈ ਦੂਜਾ ਆਪਣਾ ਸੀਸ ਵੀ ਇਹਦਾ ਤਲੀ ਦੇ ਉੱਤੇ ਧਰਿਆ ਹੋਇਆ ਨੰਗੇ ਪੈਰੀਂ ਲਈ ਜਾਂਦਾ ਹੈ ਸੀਸ ਨੂੰ ਪੈਰ ਸੁਜਗੇ ਨੇ ਪੈਰ ਛਿੱਲੇ ਗਏ ਨੇ ਉਹ ਮੈਂ ਰਾਤਾਂ ਨੂੰ ਸਫ਼ਰ ਕਰਦਾ ਅਤੇ ਦਿਨ ਨੂੰ ਇਹ ਆਰਾਮ ਕਰਦਾ ਤਿੰਨ ਚਾਰ ਪੜਾਅ ਕਰਕੇ ਇਹ ਚੜ੍ਹਦੀ ਉਮਰ ਦੇ ਵਿੱਚ ਸੀਸ ਲੈ ਕੇ ਚੱਲਿਆ ਅਤੇ ਇੱਕ ਸੰਤਾਲੀ ਸੰਧਾਵੇ ਉਹਨਾਂ ਨੇ ਇੱਕ ਕਥਾ ਲਿਖੀ ਹੈ ਉਹ ਕਹਿੰਦੇ ਵੀ ਇਤਿਹਾਸ ਦੇ ਵਿੱਚ ਤਾਂ ਨਹੀਂ ਮਿਲੀ ਇਹ ਪਰ ਇਹ ਮੈਨੂੰ ਕਿਸੇ ਗੁਰਮੁਖ ਭਾਵਨਾ ਵਾਲੇ ਤੋਂ ਪਤਾ ਲੱਗਿਆ ਉਹਤੋਂ ਸੁਣੀ ਹੈ ਮੈਂ ਇਹ ਸਿਧਾਂਤ ਦੇ ਨਾਲ ਮਿਲਦੀ ਹੈ ਇਸ ਕਰਕੇ ਮੈਨੂੰ ਵੀ ਇਹ ਬੜੀ ਕਥਾ ਬੜੀ ਚੰਗੀ ਲੱਗੀ ਕਹਿੰਦੇ ਗੁਰੂ ਇੱਕ ਰਾਮਦੇਵ ਨਾਂ ਦਾ ਧੋਬੀ ਸੀ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਪੰਜਾਬ ਦੇ ਦੌਰੇ ਕਰਦੇ ਸਨ ਉਦੋਂ ਇਹ ਬਹੁਤ ਗਰੀਬ ਸੀ ਚਾਹੀ ਧੋਬੀ ਸੀ ਗਰੀਬ ਸੀ ਅਤੇ ਉਦੋਂ ਇਹ ਸੰਗਤ ਦੇ ਵਿੱਚ ਕਿਤੇ ਅਨੰਦਪੁਰ ਸਾਹਿਬ ਗਿਆ ਅਤੇ ਸੰਗਤ ਦੇ ਵਿੱਚ ਖੜਾ ਹੋ ਗਿਆ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਬਾਰ ਦੇ ਵਿੱਚ ਖੜਾ ਹੋ ਕੇ ਬਹਿ ਗਿਆ ਅਤੇ ਦੋ ਵਾਰ ਬੈਠਿਆ ਤਿੰਨ ਵਾਰ ਬੈਠਿਆ ਅਤੇ ਮਹਾਰਾਜ ਨੇ ਕਿਹਾ ਵੀ ਦੋ ਤਿੰਨ ਵਾਰ ਇਹ ਖੜਾ ਹੋ ਕੇ ਬੈਠ ਗਿਆ ਕਾਰਨ ਕੀ ਹੈ ਅਸਲ ਵਿੱਚ ਇਹਦੇ ਮਨ ਦਾ ਆਪਣਾ ਹੀ ਪਾਲਾ ਖਾ ਰਿਹਾ ਸੀ ਵੀ ਤੂੰ ਗਰੀਬ ਹੈ ਗੁਰੂ ਤੇਗ ਬਹਾਦਰ ਮਹਾਰਾਜ ਏਡਾ ਵੱਡਾ ਗੁਰੂ ਹੈ ਇੰਨੀ ਸੰਗਤ ਦੇ ਚਰਨਾਂ ਦੇ ਵਿੱਚ ਜੁੜਦੀ ਹੈ ਤੇਰੇ ਕਾਰਨ ਤੂੰ ਬਣੀ ਹੈ ਤੂੰ ਲੰਗਰ ਕਿਵੇਂ ਛਕਾ ਦੇਵੇਂਗਾ ਇਸ ਗੁਰੂ ਨੂੰ ਉਹ ਕਹਿੰਦਾ ਸੀ ਮੇਰੇ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਚਰਨ ਪਾ ਲੈਣਾ ਮੇਰੀ ਕਾਇਆ ਪੜ ਜਾਵੇ ਮੈਨੂੰ ਪਰਮੇਸ਼ੁਰ ਦੇ ਦਰਾਰੇ ਹੋ ਜਾਣ ਮੇਰੀ ਰੂਹ ਨੂੰ ਵੀ ਸ਼ਾਂਤੀ ਪ੍ਰਾਪਤ ਹੋ ਜਾਵੇ ਪਰ ਦੋ ਤਿੰਨ ਵਾਰ ਖੜਾ ਹੋ ਕੇ ਫਿਰ ਬਹਿ ਜਾ ਕਰੇ ਵੀ ਗਰੀਬ ਹੈ ਮੈਂ ਗਰੀਬ ਹੈ ਏਡਾ ਵੱਡਾ ਗੁਰੂ ਮੇਰੇ ਘਰ ਕਦੇ ਆਵੇਗਾ ਮਹਾਰਾਜ ਨੇ ਸਿੱਖ ਭੇਜਿਆ ਅਤੇ ਸਿੱਖ ਭੇਜ ਕੇ ਕੋਲ ਬੁਲਾ ਲਿਆ ਦੱਸ ਵੀ ਸਿੱਖਾ ਤੂੰ ਇੰਨੀ ਵਾਰ ਖੜਾ ਹੋਇਆ ਅਤੇ ਬੈਠਿਆ ਕੀ ਕਾਰਨ ਹੈ ਹੱਥ ਜੋੜ ਲਏ ਅਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਿਆ ਗੁਰੂ ਪਾਤਸ਼ਾਹ ਮੈਂ ਗਰੀਬ ਧੋਬੀ ਹਾਂ ਆਪ ਜੀ ਦੇ ਵਚਨ ਸੁਣ ਕੇ ਆਪ ਜੀ ਦੀ ਕਿਰਪਾ ਦੇਖ ਕੇ ਇੰਨੇ ਗਰੀਬਾਂ ਨੂੰ ਆਪ ਜੀ ਦਾਨ ਦਿੰਦੇ ਹੋ ਸਭਨਾਂ ਨੂੰ ਨਿਹਾਲ ਕਰਕੇ ਤੋਰਦੇ ਹੋ ਮੇਰੇ ਮਨ ਦੇ ਵਿੱਚ ਵੀ ਇੱਛਾ ਪੈ ਜਾਂਦੀ ਕਿ ਆਪ ਜੀ ਦੇ ਚਰਨ ਮੇਰੇ ਘਰ ਦੇ ਵਿੱਚ ਪੈਣ ਅਤੇ ਮੈਨੂੰ ਵੀ ਸੁੱਖ ਪ੍ਰਾਪਤ ਹੋਵੇ ਮੇਰੀ ਰੂਹ ਨੂੰ ਵੀ ਸ਼ਾਂਤੀ ਪ੍ਰਾਪਤ ਹੋਵੇ ਮੈਨੂੰ ਵੀ ਗੁਰੂ ਪ੍ਰਾਪਤ ਹੋਵੇ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਅੱਖਾਂ ਮੁੰਦਲੀਆਂ ਅੱਖਾਂ ਬੰਦ ਕਰਕੇ ਜਦੋਂ ਦੇਖਿਆ ਇਹ ਰੋਂਦਾ ਵੀ ਮੈਂ ਗਰੀਬ ਆਦਮੀ ਹਾਂ ਗਰੀਬ ਆਦਮੀ ਦੀ ਕਿੱਥੇ ਸੁਣ ਆਉਣੀ ਹੈ ਅਤੇ ਢੋਲੀ ਅੱਗੇ ਕਹਿੰਦੇ ਮਹਾਰਾਜ ਕਰੋ ਕਿਰਪਾ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਰਾਮਦੇਵ ਸਾਨੂੰ ਅਜੇ ਕੰਮ ਬਹੁਤ ਨੇ ਬਹੁਤ ਕੰਮ ਕਰਦੇ ਨੇ ਸਾਰੇ ਕੰਮ ਕਰਕੇ ਨਾ ਫਿਰ ਤੇਰੇ ਕੋਲ ਮੈਂ ਇਹ ਵਾਅਦਾ ਕਰਦਾ ਵੀ ਸਾਰੇ ਕੰਮ ਕਰਕੇ ਫਿਰ ਤੇਰੇ ਕੋਲ ਆਉਂਦਾ ਅਤੇ ਸਤਿਗੁਰੂ ਚੁੱਪ ਕਰ ਗਏ ਇਹ ਉੱਠਿਆ ਅਤੇ ਚਲੇ ਗਿਆ ਇਹ ਦਿੱਲੀ ਤੋਂ ਜਦੋਂ ਅਨੰਦਪੁਰ ਜਾਂਦੇ ਤਾਂ ਰਸਤੇ ਦੇ ਵਿੱਚ ਤਰਾਵਣੀ ਸ਼ਹਿਰ ਮੈਨੂੰ ਨਾਂ ਨਹੀਂ ਯਾਦ ਰਿਹਾ ਪਿੰਡ ਦਾ ਉਸ ਪਿੰਡ ਦੇ ਵਿੱਚ ਰਹਿੰਦਾ ਸੀ ਅਤੇ ਉਸ ਪਿੰਡ ਦੇ ਵਿੱਚ ਇਹਨੂੰ ਪਤਾ ਲੱਗਿਆ ਜਦੋਂ ਦੇਖਦਾ ਕੋਈ ਵੀ ਸਿੱਖ ਇਹਨੂੰ ਮਿਲਦਾ ਹੈ ਤਾਂ ਇਹ ਪੁੱਛਦਾ ਹੈ ਵੀ ਗੁਰੂ ਕਾ ਜਿਹੜਾ ਜਿਹੜਾ ਗੁਰੂ ਹੁੰਦਾ ਹੈ ਗੁਰੂ ਆਪਣਾ ਵਾਅਦਾ ਪੂਰਾ ਕਰਦਾ ਹੁੰਦਾ ਕਿ ਨਹੀਂ ਜਿੰਨੇ ਸਿੱਖ ਮਿਲਣੇ ਹਰੇਕ ਸਿੱਖ ਨੇ ਕਹਿਣਾ ਵੀ ਗੁਰੂ ਆਪਣਾ ਵਾਅਦਾ ਕਦੇ ਤੋੜਦਾ ਸੂਰਬੀਰ ਵਚਨ ਕੇ ਬਲੀ ਔਲਾ ਬੱਬੜੀ ਔਲਾ ਜਿਹੜੀ ਹੈ ਮਾਇਆ ਨੂੰ ਵੀ ਉਹ ਛੱਡਣ ਵਾਲਾ ਮਾਇਆ ਨਹੀਂ ਉਹਨੂੰ ਛੱਡ ਸਕਦੀ ਮਾਇਆ ਸਾਰੀ ਨੂੰ ਛੱਡਣ ਵਾਲਾ ਉਹ ਹੈ ਗੁਰੂ ਆਪਣੇ ਬਚਨਾਂ ਦਾ ਪੂਰਾ ਗੁਰੂ ਬਚਨ ਹੀ ਆਪਣਾ ਕਦੇ ਤੋੜਦਾ ਇਹ ਕਹਿੰਦਾ ਮੇਰੇ ਨਾਲ ਬਚਨ ਹੋਇਆ ਮੇਰੇ ਕੋਲ ਗੁਰੂ ਤੇਗ ਬਹਾਦਰ ਮਹਾਰਾਜ ਆਇਆ ਨਹੀਂ ਸੋ ਸੌ ਕੰਸੋਏ ਮਿਲ ਰਹੀ ਆਲੇ ਦੁਆਲਿਓ ਵੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਹੋ ਚੁੱਕੀ ਹੈ ਇਹ ਸ਼ਹੀਦ
ਸ਼ਹੀਦ ਹੋ ਚੁੱਕਾ ਫਿਰ ਮੇਰੇ ਕੋਲ ਕਿੰਨੀ ਗੁਰੂ ਬਾਹਰ ਵਾਲੇ ਸੋ ਰੋਂਦਾ ਰੋਜ਼ ਨਾਲੇ ਅਰਦਾਸਾਂ ਕਰਦਾ ਇਹਨੇ ਇੱਕ ਆਪਣੇ ਘਰ ਦੇ ਵਿੱਚ ਥੜਾ ਬਣਾ ਕੇ ਰੱਖਿਆ ਉਹਦੇ ਚਾਦਰ ਵਿਛਾਈ ਹੋਈ ਹੈ ਉਹ ਉਹਦੇ ਉੱਤੇ ਰੋਜ਼ ਦੀਵਾ ਜਗਾਉਂਦਾ ਵੀ ਜਦੋਂ ਮੇਰਾ ਗੁਰੂ ਤੇਗ ਬਹਾਦਰ ਮਾਤ ਆਇਆ ਇਸ ਥੜੇ ਦੇ ਉੱਤੇ ਬਿਠਾ ਕੇ ਮੈਂ ਚੜ੍ਹਨ ਜਮਾਤ ਦਾ ਰਜ ਰਜ ਕੇ ਉਹਦੇ ਦਰਸ਼ਨ ਕਰਾਂ ਸੋ ਭਾਈ ਜੈਤਾ ਜਿਹੜਾ ਇਹ ਰਸਤੇ ਦੇ ਵਿੱਚ ਜਾਂਦਾ ਅਰਦਾਸ ਕਰਦਾ ਤਾਂ ਰਸਤੇ ਦੇ ਵਿੱਚ ਮੁਗਲ ਹਕੂਮਤ ਦੀ ਜਿਹੜੇ ਸਿਪਾਹੀ ਨੇ ਸੀ ਆਈ ਡੀ ਉਹ ਚੜੀ ਹੋਈ ਹੈ ਰਸਤੇ 'ਚ ਦੋ ਤਿੰਨ ਗੱਡੇ ਜਾਂਦੇ ਹਨ ਉਹਨਾਂ ਗੱਡਿਆਂ ਦੇ ਕੋਲ ਪੁਲਿਸ ਵਾਲਿਆਂ ਨੇ ਘੋੜੇ 'ਤੇ ਜਾਂਦੇ ਸਨ ਉਹਨਾਂ ਨੇ ਆ ਕੇ ਘੇਰ ਲਿਆ ਭਾਈ ਜੈਤੇ ਇਹਨੇ ਫਟਾਫਟ ਜਿਹੜਾ ਜਿਹੜਾ ਸੀ ਸੀ ਮਹਾਰਾਜ ਦਾ ਉਹ ਗੱਡੇ ਦੇ ਉੱਤੇ ਰੱਖ ਦਿੱਤਾ ਅਤੇ ਪਰੇ ਖੋਲ੍ਹ ਕੇ ਖੜ੍ਹ ਕੇ ਅਰਦਾਸ ਕਰਨ ਲੱਗਿਆ ਵੀ ਹੇ ਗੁਰੂ ਤੇਗ ਬਹਾਦਰ ਮਹਾਰਾਜ ਜਿਵੇਂ ਮੇਰੇ 'ਤੇ ਹੁਣ ਕਿਰਪਾ ਕੀਤੀ ਹੈ ਹੁਣ ਵੀ ਕਿਰਪਾ ਕਰਨੀ ਆਪਦੇ ਸੀਸ ਦੀ ਬੇਅਦਬੀ ਨਾ ਹੋਵੇ ਹੁਣ ਰੱਖਿਆ ਆਪ ਕਰਨੀ ਮੇਰੇ ਵੱਸੋਂ ਬਾਹਰ ਹੋ ਗਿਆ ਅਤੇ ਕਹਿੰਦੇ ਨੇ ਕਿ ਗੱਡਿਆਂ ਵਾਲਿਆਂ ਨੇ ਪਹਿਲੇ ਸੀ ਪਹਿਲਾਂ ਜਿਹੜਾ ਹੈ ਗੱਡਾ ਉਹਦੀ ਤਲਾਸੀ ਲਈ ਦੂਜੇ ਦੀ ਤਲਾਸੀ ਲਈ ਜਦੋਂ ਤੀਜੇ ਦੀ ਤਲਾਸੀ ਕਹਿਣ ਲੱਗੇ ਤਾਂ ਸਿਰ ਉਹਦੇ ਵਿੱਚ ਸੀ ਤਾਂ ਸੀਸ ਆਪੇ ਹੀ ਦੂਜੇ ਗੱਡੇ ਵਿੱਚ ਚਲੇ ਉਹਨਾਂ ਨੇ ਤੀਜੇ ਗੱਡੇ ਦੀ ਤਲਾਸੀ ਲਈ ਤਾਂ ਸੀਸ ਪਹਿਲੇ ਦੇ ਵਿੱਚ ਆ ਗਏ ਭਾਈ ਜੈਤਾ ਨੇ ਸ਼ੁਕਰ ਦੀ ਅਰਦਾਸ ਕੀਤੀ ਤੁਰ ਪਿਆ ਫਿਰ ਸੀਸ ਸੋ ਇਹ ਕਰਾਮਾਤਾਂ ਵਾਪਰੀਆਂ ਅਤੇ ਜਦੋਂ ਹਨੇਰਾ ਹੋ ਗਿਆ ਤਾਂ ਪਿੰਡ ਦੇ ਵਿੱਚ ਦੇਖਿਆ ਵੀ ਬੱਤੀ ਕਿੱਥੇ ਵੱਜ ਗਈ ਤਾਂ ਦੇਖਿਆ ਵੀ ਇਸ ਝੌਂਪੜੀ ਦੇ ਵਿੱਚ ਦੀਵਾ ਟਿਮਕਾਉਂਦਾ ਸੀ ਉਹਦੇ ਕੋਲ ਜਾ ਕੇ ਦਰਵਾਜ਼ੇ 'ਤੇ ਦਸਤਕ ਦਿੱਤੀ ਅਤੇ ਪੁੱਛਿਆ ਉਹ ਕਹਿੰਦਾ ਵੀ ਕੌਣ ਕਹਿੰਦਾ ਦੇਖਣ ਨੂੰ ਤਾਂ ਸਿੱਖਾਂ ਦਾ ਆਦਰ ਕਹਿੰਦਾ ਵੀ ਮੈਨੂੰ ਭੁੱਖ ਬਹੁਤ ਲੱਗੀ ਹੈ ਪੈਰ ਮੇਰੇ ਸੁੱਜ ਚੁੱਕੇ ਨੇ ਨੀਂਦ ਮੈਨੂੰ ਬਹੁਤ ਆਉਂਦੀ ਹੈ ਪਰ ਸੌਣਾ ਮੈਂ ਹੈ ਨਹੀਂ ਮੈਂ ਬਹੁਤ ਜ਼ਰੂਰੀ ਮੰਜ਼ਿਲ 'ਤੇ ਜਾਣਾ ਜ਼ਰੂਰੀ ਬਹੁਤ ਜ਼ਰੂਰੀ ਕੰਮ 'ਤੇ ਜਾਣਾ ਕਹਿੰਦਾ ਆ ਜਾ ਅੰਦਰ ਜਦੋਂ ਅੰਦਰ ਵੜਿਆ ਤਾਂ ਜਿੱਥੇ ਅੰਦਰ ਵੜਦਿਆਂ ਹੀ ਉਹਦਾ ਥੜਾ ਬਣਾਇਆ ਹੋਇਆ ਸੀ ਉਸ ਥੜੇ ਦੇ ਉੱਤੇ ਜਿਹੜਾ ਇਹ ਡੈਂਗੀ ਦੇ ਵਿੱਚ ਲੈ ਕੇ ਗਿਆ ਸੀ ਮਹਾਰਾਜ ਦਾ ਸੀਸੇ ਨੇ ਚੱਕ ਕੇ ਉਹਦੇ ਉੱਤੇ ਰੱਖ ਭਾਈ ਜੈ ਦੇ ਕਹਿੰਦਾ ਰਾਮਦੇਵ ਧੋਬੀ ਉਹ ਚੀਕ ਮਾਰ ਰੱਖਿਆ ਕਹਿੰਦਾ ਵੀ ਇਹ ਤਾਂ ਕੀ ਕੰਮ ਕੀਤਾ ਕਹਿੰਦਾ ਕੀ ਗੱਲ ਹੋ ਗਈ ਕਹਿੰਦਾ ਇੱਥੇ ਇਹ ਜਿਹੜਾ ਥੜਾ ਬਣਾਇਆ ਮੈਂ ਆਪਣੇ ਗੁਰੂ ਖਾਤਰ ਬਣਾਇਆ ਸੀ ਤੂੰ ਇਹ ਝੋਲਾ ਇਹਦੇ ਉੱਤੇ ਕਿਉਂ ਰੱਖ ਦਿੱਤਾ ਕਹਿੰਦਾ ਚਿੰਤਾ ਹੋ ਕੇ ਮੇਰੀ ਗੱਲ ਸੁਣ ਲੈ ਮੇਰੀ ਗੱਲ ਧਿਆਨ ਕਹਿੰਦਾ ਤੇਰਾ ਗੁਰੂ ਕਿਹੜਾ ਕਿਹੜੇ ਗੁਰੂ ਨੇ ਆਉਣਾ ਸੀ ਕਹਿੰਦਾ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦਾ ਮੈਂ ਵੀ ਉਹਨਾਂ ਦਾ ਸਿੱਖਾਂ ਅਤੇ ਮੈਂ ਤੈਨੂੰ ਦਿਖਾਉਣਾ ਵੀ ਗੁਰੂ ਤੇਗ ਬਹਾਦਰ ਮਹਾਰਾਜ ਤੇਰੇ ਨਾਲ ਵਾਅਦਾ ਕਰਕੇ ਕਹਿੰਦਾ ਵਾਅਦਾ ਪੂਰਾ ਕਰਨ ਵਾਲਾ ਹੌਲੀ ਹੌਲੀ ਪੈਰਾਂ ਨਾਲ ਕੱਪੜਾ ਖੋਲ੍ਹਿਆ ਜਦੋਂ ਦੇਖਿਆ ਖੂਨ ਨਿਕਲਿਆ ਜਦੋਂ ਅਖੀਰ ਲੀਤਾ ਹੌਲੀ ਖੂਨ ਨਿਕਲਿਆ ਅਤੇ ਜਦੋਂ ਅਖੀਰਲਾ ਕੱਪੜਾ ਖੋਲ੍ਹਿਆ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨ ਸੀਸਦੇ ਹੋਏ ਰਾਮਦੇਵ ਦੀਆਂ ਭੁੱਖਾਂ ਚੁੱਕੀਆਂ ਚੀਕਾਂ ਮਾਰ ਮਾਰ ਰੋ ਗਏ ਕਹਿੰਦਾ ਸਿੱਖਾ ਗੁਰੂ ਏਡਾ ਵਾਅਦੇ ਦਾ ਪੱਕਾ ਮੈਂ ਸੋਚਦਾ ਸੀ ਵੀ ਮੈਨੂੰ ਇਸ ਮੈਨੂੰ ਗੁਰੂ ਦੇ ਦਰਸ਼ਨ ਸਰੀਰ ਦੇ ਦਰਸ਼ਨ ਹੋਣਗੇ ਮੈਂ ਤਾਂ ਸੋਚਿਆ ਨਹੀਂ ਸੀ ਵੀ ਮੈਨੂੰ ਇਕੱਲੇ ਸੀਸ ਦੇ ਦਰਸ਼ਨ ਹੋਣਗੇ ਮੈਨੂੰ ਇਕੱਲੇ ਸੀਸ ਦੇ ਦਰਸ਼ਨ ਹੋਣਗੇ ਗੁਰੂ ਤੇਗ ਬਹਾਦਰ ਮਹਾਰਾਜ ਆ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਪਣਾ ਵਾਅਦਾ ਸਰੀਰ ਛੱਡਣ ਤੋਂ ਬਾਅਦ ਵੀ ਮਹਾਰਾਜ ਨੇ ਪੂਰਾ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਦੇਖੋ ਗੁਰੂ ਦਸ਼ਮੇਸ਼ ਪਿਤਾ ਦੋ ਪੁੱਤਰ ਹਨ ਜਿਹੜੇ ਉਹ ਆਪਣੀਆਂ ਅੱਖਾਂ ਸਾਹਮਣੇ ਸ਼ਹੀਦ ਹੋ ਗਏ ਉਹਨਾਂ ਦੀਆਂ ਲਾਸ਼ਾਂ ਦੇ ਉੱਤੇ ਕਫਨ ਪਾਉਣ ਦਾ ਵੀ ਮਹਾਰਾਜ ਨੂੰ ਸਮਝ ਨਹੀਂ ਉਹਨਾਂ ਦੀ ਲਾਸ਼ਾਂ ਦੇਖ ਲਈਆਂ ਦੂਜੇ ਮਾਤਾ ਅਤੇ ਤੁਹਾਡੇ ਦੂਜੇ ਨਿੱਕੇ ਸਾਹਿਬਜ਼ਾਦੇ ਉਹਨਾਂ ਦੀ ਸਿਰਫ ਖਬਰ ਮਿਲਦੀ ਦੇਖੋ ਕਿਹੋ ਜਿਹਾ ਜੀਵਨ ਆਪਣੇ ਸਤਿਗੁਰੂ ਜੀ ਦਾ ਉਹਨਾਂ ਨੂੰ ਖਬਰ ਹੀ ਮਿਲਦੀ ਹੈ ਉਹਨਾਂ ਦੀ ਲਾਸ਼ਾਂ ਦੇ ਦਰਸ਼ਨ ਨਹੀਂ ਹੁੰਦੇ ਹਨ ਅਤੇ ਜਦੋਂ ਪਿਤਾ ਦੀ ਸ਼ਹੀਦੀ ਹੋਈ ਤਾਂ ਪਿਤਾ ਦਾ ਸਿਰਫ ਸੀਸ ਦੇ ਦਰਸ਼ਨ ਇੱਕੋ ਇੱਕ ਇਹੋ ਜਿਹੀਆਂ ਘਟਨਾਵਾਂ ਹਨ ਦੁਨੀਆਂ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਸਾਰੀ ਧਰਤੀ ਦੇ ਉੱਤੇ ਇੱਕੋ ਇੱਕ ਸ਼ਹੀਦੀ ਐਸੀ ਹੈ ਗੁਰੂ ਦੀ ਪੈਗੰਬਰੀ ਅਭਿਆਸ ਦੇ ਵਿੱਚ ਜਿਹੜੇ ਪੈਗੰਬਰ ਹੋਏ ਨੇ ਉਹਨਾਂ ਦੇ ਅਭਿਆਸ ਦੇ ਵਿੱਚ ਕਿ ਜਿਹਦਾ ਸੀਸ ਇੱਕ ਥਾਂ ਦੇ ਉੱਤੇ ਸੰਸਕਾਰ ਹੋਵੇ ਧਰਮ ਦਾ ਸੰਸਕਾਰ ਦੂਜੇ ਥਾਂ ਦੇ ਉੱਤੇ ਇਹ ਪੈਗੰਬਰੀ ਇਤਿਹਾਸ ਦੇ ਵਿੱਚ ਧਰਤੀ ਦੇ ਉੱਤੇ ਇੱਕੋ ਇੱਕ ਗੁਰੂ ਤੇਗ ਬਹਾਦਰ ਮਹਾਰਾਜ ਦਾ ਇਹ ਕਰਮ ਹੈ ਸ਼ਹੀਦੀ ਹੈ ਇਹ ਸਰੀਰ ਦਾ ਦੋ ਥਾਵਾਂ ਦੇ ਉੱਤੇ ਦਰਸ਼ਨ ਹੋਇਆ ਦੋ ਥਾਵਾਂ ਦੇ ਉੱਤੇ ਸੰਸਕਾਰ ਹੋਇਆ ਜਿੰਨਾ ਚਿਰ ਤੱਕ ਅਨੰਦਪੁਰ ਔਰ ਦਿੱਲੀ ਹੈ ਜਿਹੜੀ ਅਨੰਦਪੁਰ ਔਰ ਦਿੱਲੀ ਦੇ ਵਿੱਚ ਇਹ ਸੰਸਕਾਰ ਹੋਏ ਨੇ ਜਿੰਨਾ ਚਿਰ ਤੱਕ ਦਿੱਲੀ ਹੈ ਉਹ ਅਨੰਦਪੁਰ ਦੇ ਅੱਗੇ ਝੁਕਦੀ ਨਹੀਂ ਦਿੱਲੀ ਦੀ ਸਰਕਾਰ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾਇਆ ਪੂਰਿਆਂ ਦੇ ਉੱਤੇ ਚੱਲਦੀ ਨਹੀਂ ਠਿਕਾ ਨਹੀਂ ਇੱਥੇ ਸ਼ਾਂਤੀ ਨਹੀਂ ਹੈ ਕਦੇ ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਜਿੱਥੇ ਸ਼ਹੀਦੀ ਹੋਈ ਹੈ ਉਸ ਥਾਂ ਦੇ ਉੱਤੇ ਵੀ ਵਾਰ ਵਾਰ ਹਮਲੇ ਕਰਨ ਗਏ ਨੇ
ਬਿਲਕੁਲ ਦਿਮਾਗ ਦੇ ਵਿੱਚ ਪਾਗਲਪਣ ਭੁੱਲ ਗਿਆ। ਇਹ ਤਾਂ ਪਿਛਲੀ ਵਾਰੀ ਇੱਕ ਸਿੰਘ ਆਇਆ, ਮੇਰੇ ਤਕਰੀਬਨ 7 ਸਾਲ ਹੋ ਗਏ, ਅਤੇ ਉਸ ਸਿੰਘ ਨੇ ਮੈਨੂੰ ਆਪ ਗੱਲ ਦੱਸੀ ਵੀ 84 ਦੇ ਵਿੱਚ ਜਦੋਂ ਕਤਲਿਆਂ ਨੂੰ ਕੀਤਾ ਗਿਆ ਦਿੱਲੀ ਦੇ ਵਿੱਚ, ਤਾਂ ਉਸ ਦਿੱਲੀ ਦੇ ਵਿੱਚ ਗੁਰਦੁਆਰਾ ਸੀਸ ਗੰਜ ਸਾਹਿਬ ਦੇ ਜਿਹੜੇ ਮੁੱਖ ਸਿੰਘ ਸਾਹਿਬਾਨ ਸਨ ਸੇਵਾ ਕਰਨ ਵਾਲੇ ਉੱਤੇ, ਉਹਨਾਂ ਦਾ ਇੱਕ ਬੱਚਾ ਡਾਕਟਰ ਸੀ, ਅਤੇ ਉਹ ਭੀੜ ਸਾਰੀ ਇਕੱਠੀ ਹੋ ਕੇ ਉਸ ਡਾਕਟਰ ਦੇ ਘਰ ਚਲੀ। ਉਹ ਅੰਦਰ ਲੁਕੋਇਆ ਹੋਇਆ ਸੀ, ਮਾਂ ਨੇ, ਬੁੱਢੀ ਮਾਂ ਨੇ, ਅਤੇ ਉਸ ਮਾਂ ਨੂੰ ਜਾ ਕੇ ਕਹਿਣ ਲੱਗੇ ਵੀ ਮਾਂ, ਤੇਰਾ ਜਿਹੜਾ ਬੱਚਾ ਹੈ ਨਾ ਡਾਕਟਰ ਹੈ, ਇਹ ਇੱਥੇ ਸੇਫ ਨਹੀਂ ਹੈ, ਇੱਥੇ ਸੁਰੱਖਿਅਤ ਨਹੀਂ, ਲਿਆ ਨੂੰ ਸੁਰੱਖਿਅਤ ਤਾਂ ਦੇ ਉੱਤੇ ਸਾਡੇ ਨਾਲ ਤੋਂ ਉੱਥੇ ਲੈ ਚੱਲੀ। ਉਹ ਕਹਿੰਦੀ ਨਾ, ਮੇਰਾ ਪੁੱਤ ਇੱਥੇ ਹੀ ਸੇਫ ਹੈ, ਇੱਥੇ ਘਰ ਦੇ ਵਿੱਚ, ਮੇਰੇ ਘਰ ਦੇ ਵਿੱਚੋਂ ਬਸ ਸੇਫਟੀ ਹੋਰ ਕਿੱਥੇ ਹੋ। ਕਹਿੰਦਾ ਨਹੀਂ, ਹੁਣ 200-400 ਬੰਦਿਆਂ ਦੀ ਭੀੜ ਹੈ ਜਿਹੜੀ ਰੌਲਾ ਪਾਉਣ ਲੱਗ ਗਈ। ਮਾਂ ਨੇ ਪੁੱਤ ਲਿਆ ਕੇ ਬਾਹਰ ਕੱਢ ਕੇ ਸਦ ਲਿਆਂਦਾ, ਡਾਕਟਰ ਮੁੰਡਾ ਉਹਦੇ ਮਾਂ ਦੇ ਸਾਹਮਣੇ ਤਲਵਾਰ ਨਾਲ ਉਹਦੇ ਟੁਕੜੇ ਟੁਕੜੇ ਕਰਕੇ ਉਹਦੇ ਵਿਹੜੇ ਦੇ ਵਿੱਚ ਉਸ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸੀਸ ਦਿੱਤਾ, ਸ਼ਹੀਦੀ ਦਿੱਤੀ, ਉਸ ਗੁਰਦੁਆਰੇ ਸਾਹਿਬ ਦਾ ਮੁੱਖ ਭਾਈ ਸਾਹਿਬ ਸੀ, ਉਹਦਾ ਬੱਚਾ ਸੀ। ਇਹ ਮਾਣ ਉਸ ਭੀੜ ਨੇ ਦਿੱਲੀ ਦੀ ਨੇ ਉਸ ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਦੀ ਸੇਵਾ ਕਰਨ ਵਾਲੇ ਨੂੰ ਦਿੱਤਾ। ਜਿਹੜੇ ਲੋਕ ਇਹ ਕੀਤਾ ਭੁੱਲ ਜਾਣ, ਉਹਨਾਂ ਨੂੰ ਅਕਿਰਤ ਕਰਨ ਕਹਿੰਦੇ ਹਨ। ਅਕਿਰਤਾਂ ਨੂੰ ਭਾਈ ਗੁਰਦਾਸ ਜੀ ਦੀਆਂ ਵਾਰਾਂ ਹਨ, ਜਿਹੜੀਆਂ ਵਾਰਾਂ ਦੇ ਵਿੱਚ ਉਸ ਗੁਰਮੁਖ ਪਿਆਰੇ ਨੇ ਇਹ ਕਿਹਾ ਵੀ ਭਾਰੇ ਭੂਈ ਅਕਿਰਤ ਕਣ ਮੰਦੇ ਹੀ ਹੋ ਮੰਦੇ। ਧਰਤੀ ਸਾਰੀਆਂ ਚੀਜ਼ਾਂ ਦਾ ਭਾਰ ਸਹਾਰ ਲੈਂਦੀ ਹੈ, ਪਰ ਜਿਹੜਾ ਆਪਣੇ ਗੁਰੂ ਦੀ ਕੀਤੀ ਹੋਈ ਨੂੰ ਭੁੱਲ ਜਾਵੇ, ਉਹਦਾ ਭਾਰ ਧਰਤੀ ਵੀ ਚੱਕਣ ਤੋਂ ਮੁਮਕਿਨ ਹੋ ਜਾਂਦੀ। ਇਹਦਾ ਭਾਰ ਇਹ ਪਰਮੇਸ਼ਰ ਜੀ ਨੂੰ ਚੱਕ ਲਾਇਆ, ਇੱਥੋਂ ਇਹਦਾ ਭਾਰ ਨਹੀਂ ਚੱਕ। ਵੱਡੇ ਵੱਡੇ ਪਹਾੜ, ਵੱਡੇ ਵੱਡੇ ਜਾਨਵਰ, ਵੱਡੇ ਵੱਡੇ ਦਰਿਆ, ਸਮੁੰਦਰ, ਉਹਨਾਂ ਦਾ ਭਾਰ ਚੁੱਕ ਲੈਂਦੀ ਹੈ, ਪਰ ਇੱਕ ਅਕਿਰਤ ਕਰਨ ਦਾ ਭਾਰ ਜਿਹੜਾ ਆਪਣੇ ਗੁਰੂ ਦੇ ਕੀਤੇ ਨੂੰ ਭੁੱਲ ਜਾਵੇ, ਉਹਦਾ ਭਾਰ ਧਰਤੀ ਵੀ ਚੱਕਣ ਤੋਂ ਸਮਰੱਥ ਹੋ ਜਾਂਦੀ। ਇਹ ਹਾਲ ਉਹਨਾਂ ਲੋਕਾਂ ਨੇ ਉਸ ਗੁਰੂ ਤੇਗ ਬਹਾਦਰ ਮਹਾਰਾਜ ਦੇ ਅਸਥਾਨ ਦੀ ਸੇਵਾ ਕਰਨ ਵਾਲਿਆਂ ਦਾ ਕੀਤਾ। ਸੋ ਉਹ ਭਾਈ ਰਾਮਦੇਵ ਨੇ ਨਮਸਕਾਰਾਂ ਕੀਤੀਆਂ, ਸ਼ੁਕਰ ਕੀਤਾ ਕਿ ਸੱਚੇ ਪਾਤਸ਼ਾਹ ਮੈਂ ਨਹੀਂ ਚਾਹੁੰਦਾ ਵੀ ਇਸ ਰੂਪ 'ਚ ਮੇਰੇ ਦਰਸ਼ਨ ਹੋਣ, ਪਰ ਤੂੰ ਆਪਣੇ ਵਾਅਦੇ ਦਾ ਪੱਕਾ ਰਿਹਾ। ਸ਼ੁਕਰ ਸ਼ੁਕਰ ਕਰਕੇ ਅਰਦਾਸ ਕੀਤੀ, ਸੇਵਾ ਕੀਤੀ, ਸਿੰਘ ਦੀ ਮੁੱਠੀ ਚਾਬੀ ਕੀਤੀ, ਜੋ ਕੁਛ ਖਾਣ ਨੂੰ ਬਣਾਇਆ ਉਹ ਦਿੱਤਾ। ਅਤੇ ਸਿੱਖ ਸੀ ਜਿਹੜਾ, ਉਹ ਨੀਂਦ ਤਾਂ ਆਉਂਦੀ ਨਹੀਂ ਸੀ, ਨੀਂਦ ਕਿੱਥੇ ਹੋਣੀ ਸੀ, ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਦੇ ਨਗਰ ਸੇਵ ਗੁਰੂ 10ਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਵੀ ਸੀ ਲੈ ਕੇ ਜਾਂਦਾ। ਉੱਥੋਂ ਅਰਦਾਸਾਂ ਕਰਕੇ ਹੋਇਆ ਅਤੇ ਮਹਾਰਾਜ ਨੇ ਪਹਿਲਾਂ ਹੀ ਦੋ ਘੋੜ ਸਵਾਰ ਕੀਰਤਪੁਰ ਸਾਹਿਬ ਭੇਜ ਦਿੱਤੇ ਸਨ। ਉੱਥੇ ਅੜੀਕਰੇ ਸਨ, ਜਦ ਜਾ ਕੇ ਪਤਾ ਲੱਗਿਆ, ਉਸੇ ਵਕਤ ਗੁਰੂ ਜੀ ਨੂੰ ਭੇਜ ਦਿੱਤਾ, ਸੁਨੇਹਾ ਭੇਜ ਦਿੱਤਾ ਜਾ ਕੇ ਮਹਾਰਾਜ ਸੀਸ ਆ ਗਿਆ ਮਾਤਾ ਨਾਨਕੀ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਅਤੇ ਪਾਲਕੀ ਦੇ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਆ ਗਏ ਅਤੇ ਉੱਥੇ ਆ ਕੇ ਸੀਸ ਲਿਆ ਅਤੇ ਅਰਦਾਸਾਂ ਕੀਤੀਆਂ ਅਤੇ ਸਭ ਤੋਂ ਪਹਿਲਾਂ ਸੀਸ ਦਾ ਦਰਸ਼ਨ ਹੈ ਜਿਹੜਾ ਉਹ ਮਾਤਾ ਨਾਨਕੀ ਨੇ ਦਿੱਤਾ। ਮਾਤਾ ਨਾਨਕੀ ਜੀ ਨੇ ਦਰਸ਼ਨ ਕੀਤਾ ਜਦੋਂ ਸੀਸ ਦੇ, ਮੇਰੇ ਪੁੱਤ ਦੇ ਜਿਹੜਾ ਸੀਸ ਹੈ ਜਿਹੜਾ ਜਦੋਂ ਜਿਉਂਦਾ ਸੀ ਉਦੋਂ ਇੰਨਾ ਜਲਾਲ ਸੀ ਚਿਹਰੇ ਉੱਤੇ, ਦੇਖਾ ਹੋ ਕੇ ਹੋ ਜਾ ਜਲਾਲ ਹੈ। ਜਦੋਂ ਕੱਪੜਾ ਚੱਕ ਕੇ ਸੀਸ ਦੇਖਿਆ ਤਾਂ ਉਸ ਵੇਲੇ ਸ਼ੁਕਰ ਕੀਤਾ ਵੀ ਜਿਹੋ ਜਿਹਾ ਜਿਉਂਦੇ ਦਾ ਮੁੱਖ ਸੀ ਉਹੋ ਜਿਹਾ ਕਤਲ ਹੋਣ ਤੋਂ ਬਾਅਦ, ਸ਼ਹੀਦ ਹੋਣ ਤੋਂ ਬਾਅਦ ਹੈ। ਫਿਰ ਮਾਤਾ ਗੁਜਰੀ ਜੀ ਨੇ ਦਰਸ਼ਨ ਕੀਤੇ। ਮਾਤਾ ਗੁਜਰੀ ਜੀ ਨੇ ਜਿਹੜੇ ਸ਼ਬਦ ਬੋਲੇ ਉਹ ਯਾਦ ਰੱਖਣ ਵਾਲੇ ਨੇ, ਇਤਿਹਾਸ ਨੇ ਸਮਝੇ ਨੇ। ਮਾਤਾ ਗੁਜਰੀ ਜੀ ਨੇ ਨਮਸਕਾਰ ਕੀਤੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਨੂੰ ਅਤੇ ਅਰਦਾਸ ਕੀਤੀ ਵੀ ਆਪ ਜੀ ਦੀ ਨਿਭ ਗਈ ਹੈ, ਮੇਰੇ ਗਰੀਬਣੀ ਉੱਤੇ ਤਰਸ ਕਰਨਾ, ਮੇਰੀ ਵੀ ਆਪ ਦੇ ਚਰਨਾਂ ਨਾਲ ਜੁੜ ਕੇ ਨਿਭ ਜਾ। ਫਿਰ ਕੀਤੇ ਦਰਸ਼ਨ ਗੁਰੂ ਗੋਬਿੰਦ ਰਾਏ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਸ ਵੇਲੇ ਬਚਨ ਬੋਲੇ ਮਹਾਰਾਜ ਨੇ, ਤਿਲਕ ਜੰਜੀਉ ਰਾਖਾ ਪ੍ਰਭਤਾ ਕਾ ਕੀਨਾ ਬੜੋ ਕਲੂ ਮੈਂ ਸਾਖਾ। ਸੋ ਇਹ ਵੱਡਾ ਸਾਕਾ ਮਹਾਰਾਜ ਨੇ ਕਰ ਦਿੱਤਾ, ਸੀਸ ਦੀਆ ਪਰ ਸਿਰਫ ਨਵੀਂ ਆ, ਸੱਚ ਦੇ ਨਾਲ ਖੜ ਕੇ ਖਲੋ ਗਏ, ਸਿਰ ਦੇ ਦਿੱਤਾ, ਪਰ ਜਿਹੜਾ ਸਿਰ ਹੈ ਸਿਰਕ ਹੈ ਉਹ ਨਹੀਂ ਛੱਡਿਆ, ਆਪਣਾ ਵਚਨ ਨਹੀਂ ਛੱਡਿਆ। ਸੋ ਉਸ ਵੇਲੇ ਭਾਈ ਜੈਤੇ ਜੀ ਨੂੰ ਮਹਾਰਾਜ ਨੇ ਆਪਣੇ ਹਿੱਕ ਦੇ ਨਾਲ ਲਾਇਆ ਅਤੇ ਉੱਥੇ ਬਚਨ ਬੋਲੇ ਸਨ ਕਿ ਰਘਰੇਟਾ
गुरु का बेटा, जिन्हों अज अं हंकार भरे हुए नीवी जात समझ के परे सड़ते हैं, हाँ इन्हों गुरु गोबिंद सिंह महाराज ने रंगरेटे गुरु के बेटे कह के बुलाया। तो जिन्ना चर तो साढ़े मन के नफरत निकलती नहीं है, उन्ना चर तक गुरु गोबिंद सिंह महाराज की खुशी किमें प्राप्त कर। जिहड़े काम करन वाले हुंदे हन, जिहड़े एडी जुरत वाले काम करन वाले हन, उन्होंने आप नीवे समझ के छड़ दईए, जिन्हों गुरु पातशाह ने बनाया होवे, आपां अपनी मत गुरु को भी वड्डी समझते हैं। यही साढ़े कट्टन की और नीवे जान की रसावल वाल जान की दिशा। तो जो ये निकल गई गल मन के फिर कटियां जड़िया साड़िया हो। सो ये जो है शीस की कथा है, उत्थे अनंदपुर साहिब के महाराज जी याद के स्थान बनया हुआ है, तो जिते शीस लिया गया सी मानगढ़ उस स्थान भी बनया हुआ है। तो दूजे पास जो धड़ से धड़ है जरा वह भाई लक्की शाह बंजारा, ये कहते हैं ये को 10,000 गड्डा से 10,000 गड्डे का गिनती का बड़ा व्यापारी ठेकेदार थी। तो यह जो चांदनी चौक के आया, इन पता लगे भी गुरु तेग बहादुर महाराज की शहीदी हो गई है। तो राय सिंह पिंड से उत्थे का घर से गड्ढे सारे उधरले पासे तोड़ते, तो डांगा नाल उच्ची उच्ची रौला पाते जाते हैं सारे। तो इन्हें कह दिता भी गड्ढा कौन भेजता, फटाफट सीस चक लिया, फटाफट महाराज का धड़ से जोड़ा वो गड्ढे के लपेटिया, तो लपेट के गड्ढे उठाते सारे। तो उस गड्ढे काली अपने घर के लिया, घर के लिया के घर को अग ला दी, अग ला के अपने घर को, तो कह दिता भी मेरा घर साड़ दिता, मेरा घर साड़ दिता। सड़े हुए घर के महाराज का संस्कार हो गया, तो जो दिन अस्थियां सन उस थान के उत्ते पट के उत्थे ही दब दिखाई। तो रमजे को पता लग्या महाराज का घर भी गायब हो गया, तो शीस भी गायब हो गया। एडा नीतिवान बिगड़िया हुआ सी ये बादशाह, कह लगा भी सिखा कह दौ भाई दसो आके जो थान रहना लैना आपे आपे आके संस्कार कर दे आके। महाराजा जो धड़ पिया कोई भी गया नहीं, पता थी बादशाह भी झूठ बोलने वाला पखंडी बादशाह। तो फिर बादशाह ने की किया कि शीस लै गया, शीस भी चले गया, घर भी चले गया, कितने चले गया, उन्हें सत पहरा ला दिता, पता करो भी कितों कितने शीस गया। सू निकलते निकलते ये पता लग गया कि जोड़ा राय सिंह पिंड है, राय सिंह पिंड शीस गैब धड़ है जो गैब सारे का सारा राय सिंह पिंड साड़ दिता, लोग पढ़ के मार दिए। ਇਹ ਰਮਜਨ ਨੇ ਕਿਹਾ ਜਦੋਂ ਉਸ ਵੇਲੇ ਕੀਤਾ, ਪਰ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਨਾ ਬਈ ਰਮਜੇ ਜਫਰਨਾਮੇ ਦੇ ਵਿੱਚ ਜਿਹੜੇ ਵਚਨ ਲਿਖੇ ਨੇ ਮਹਾਰਾਜ ਨੇ ਕਿ ਤੂੰ ਮੇਰੇ ਉੱਤੇ 10,00,000 ਫੌਜ ਚੜ੍ਹਾ ਕੇ ਭੇਜੀ, ਮੇਰਾ ਸਾਰੇ ਸਰੀਰ ਦੇ ਵਿੱਚ ਇੱਕ ਵਾਲ ਵੀ ਤੂੰ ਬਿੰਦਾ ਨਹੀਂ ਕਰ ਸਕਦਾ। 10,00,000 ਫੌਜ ਚੜ੍ਹ ਕੇ ਆਈ ਅਨੰਦਪੁਰ ਸਾਹਿਬ ਤੇ, ਇੱਕ ਸਰੀਰ ਦਾ ਵਾਲ ਵੀ ਮੇਰਾ ਬਿੰਦਾ ਨਹੀਂ। ਤੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸ਼ਹੀਦ ਕਰ ਲਿਆ, ਗੁਰੂ ਤੇਗ ਬਹਾਦਰ ਮਹਾਰਾਜ ਨੂੰ, ਅਤੇ ਜੋਰ ਲਾ ਲਿਆ ਮਹਾਰਾਜ ਦਾ ਸੀਸ ਵੀ ਸਿੱਖ ਲੈ ਕੇ, ਉਹਦਾ ਸੰਸਕਾਰ ਕਰਕੇ, ਅਤੇ ਧੜ ਹੈ ਉਹਦਾ ਵੀ ਸੰਸਕਾਰ ਕਰਕੇ। ਪਾਤਸ਼ਾਹ ਦੇ ਕੋਲ ਕੀ ਰਿਹਾ, ਤੇਰੀ ਹਕੂਮਤ ਕਾਹਦੀ ਕਾਹਦੀ ਹਕੂਮਤ ਹੈ ਤੇਰੀ? ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੈ ਜਿਹੜੀ ਇਹਨਾਂ ਬਲ ਹਿੰਦੁਸਤਾਨ ਦੇ ਸਾਧੂਆਂ ਨੂੰ, ਫਕੀਰਾਂ ਨੂੰ, ਸੱਜੇ ਦਿਲ ਵਾਲੇ ਲੋਕਾਂ ਨੂੰ ਦਿੱਤਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਨੇ। ਇਹ ਲੋਕ ਔਰੰਗਜ਼ੇਬ ਦੇ ਵਿਰੁੱਧ ਉੱਠਣੇ ਸ਼ੁਰੂ ਹੋ ਗਏ, ਖਾਸ ਕਰਕੇ ਸਿੱਖ ਹਨ ਜਿਹੜੇ ਇੰਨਾ ਜ਼ਿਆਦਾ ਉਹਨਾਂ ਨੇ ਜੁਰਤ ਦਿਖਾਈ, ਇੰਨਾ ਜ਼ਿਆਦਾ ਬਲ ਦਿਖਾਇਆ ਕਿ ਜਿਹੜੇ ਝਟਕੇ ਮਹਾਰਾਜ ਨੇ ਦਿੱਤੇ ਸਨ ਔਰੰਗਜ਼ੇਬ ਦੇ ਰਾਜ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਉਣ ਵਾਲੇ ਸਮੇਂ ਦੇ ਵਿੱਚ ਤਕਰੀਬਨ 60 ਸਾਲ ਦਾ ਸਮਾਂ ਹੈ, ਬਾਬਾ ਬੰਦਾ ਬਹਾਦਰ ਜੀ ਆਏ ਹਨ, 60 ਸਾਲਾਂ ਦੇ ਵਿੱਚ ਔਰੰਗਜ਼ੇਬ ਦੇ ਰਾਜ ਦਾ ਦਰਖਤ ਹੈ ਜਿਹੜਾ ਉਹਦੀ ਜੜ੍ਹਾਂ ਹਿਲਾ ਦਿੱਤੀ, ਸਾਰੇ ਦਾ ਸਾਰਾ ਰਾਜ ਖਤਮ ਕਰ ਦਿੱਤਾ। ਇਹ ਸ਼ਹੀਦੀ ਦਾ ਦਾਨ ਪ੍ਰਾਪਤ ਹੋਇਆ। ਤੇ ਤੁਸੀਂ ਦੇਖੋ ਅਨੰਦਪੁਰ ਸਾਹਿਬ ਮਹਾਰਾਜ ਦੀ ਯਾਦ ਦੇ ਗੁਰਦੁਆਰੇ ਬਣੇ ਹੋਏ ਨੇ, ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਅਨੰਦਪੁਰ ਤੋਂ ਲਾ ਕੇ ਦਿੱਲੀ ਤੱਕ ਚਰਨ ਪਾਏ ਨੇ, ਹਰੇਕ ਥਾਂ ਦੇ ਗੁਰਦੁਆਰੇ ਬਹੁਤ ਸੁੰਦਰ ਖੂਬਸੂਰਤ ਗੁਰਦੁਆਰੇ ਬਣੇ, ਆਸਾਮ ਤੱਕ ਸਾਰੇ ਹਿੰਦੁਸਤਾਨ 'ਚ ਜਿੱਥੇ ਗਏ ਨੇ ਉੱਥੇ ਗੁਰਦੁਆਰੇ ਬਣੇ। ਔਰੰਗਜ਼ੇਬ ਦੀ ਕਬਰ ਔਰੰਗਾਬਾਦ ਦੇ ਵਿੱਚ ਆਪਣੇ ਗੁਰਦੁਆਰੇ ਤੁਸੀਂ ਗਏ ਨੇ, ਇੱਥੇ
ਤੇ ਉਹ ਜਾ ਕੇ ਜਦੋਂ ਦੇਖਦੇ ਨੇ ਰੱਬ ਜੀ ਉਹ ਜਿਹੜੇ ਮਜ਼ਾਰ ਬੈਠੇ ਨੇ ਉਹਦੀ ਕਬਰ ਦੇ ਉੱਤੇ ਉੱਥੇ ਦੀਵਾ ਜਗਾਉਣ ਲਈ ਉਹਨਾਂ ਕੋਲ ਪੈਸੇ ਨਹੀਂ ਤੇ ਉਹ ਲੋਕਾਂ ਨੂੰ ਪੁੱਛਦੇ ਨੇ ਜਾ ਕੇ ਵੀ ਤੁਸੀਂ ਇਹ ਰੱਬ ਜੀ ਹਿੰਦੁਸਤਾਨ ਦੇ ਬਾਦਸ਼ਾਹ ਦੀ ਕਬਰ ਹੈ ਇਹਦੇ ਕਬਰ ਦੇ ਉੱਤੇ ਦੀਵਾ ਜਗਾਉਣ ਦੇ ਲਈ ਸਾਨੂੰ ਪੈਸੇ ਦੇ ਦਿਓ ਜੇ ਉਹ ਕਹਿੰਦੇ ਵੀ ਕੋਈ ਵੀ ਅਸੀਂ ਸਿੱਖ ਹਾਂ ਫਿਰ ਉਹ ਨੀਵੀਂ ਪਾ ਲੈਂਦੇ ਨੇ ਨੀਵੀਂ ਪਾ ਕੇ ਨਾਲੇ ਰੋਂਦੇ ਨਾਲੇ ਕਹਿੰਦੇ ਨੇ ਵੀ ਸਿੱਖਾਂ ਖਾਤਰ ਰੱਬ ਜੀ ਵੀ ਚੰਗਾ ਨਹੀਂ ਪਰ ਸਾਨੂੰ ਤੁਸੀਂ ਤਰਸ ਕਰੋ ਸਾਡੇ ਬੱਚੇ ਵੀ ਸਾਨੂੰ ਪੈਸੇ ਦੇ ਉਹਦੀ ਕਬਰ ਦੇ ਉੱਤੇ ਦੀਵਾ ਬਾਲਣ ਦੇ ਲਈ ਵੀ ਉਹ ਸਿੱਖਾਂ ਤੋਂ ਪੈਸੇ ਮੰਗਦੇ ਇਹ ਹਾਲ ਹੈ ਸੋ ਇੱਕ ਪਾਸੇ ਜਾਮਾ ਮਸਜਿਦ ਹੈ ਇੱਕ ਪਾਸੇ ਲਾਲ ਕਿਲ੍ਹਾ ਹੈ ਜਿੱਥੇ ਬੈਠ ਕੇ ਹੁਕਮ ਦਿੰਦਾ ਸੀ ਸਿੰਘਾਂ ਨੇ ਕੀ ਕੀਤਾ ਜਦੋਂ ਲਾਲ ਕਿਲ੍ਹੇ 'ਤੇ ਕਬਜ਼ਾ ਕੀਤਾ ਨਾ ਲਾਲ ਕਿਲ੍ਹੇ 'ਤੇ ਕਬਜ਼ਾ ਕਰਕੇ ਸਰਦਾਰ ਜੱਸਾ ਸਿੰਘ ਆਲੂਵਾਲੀ ਵਾਲੇ ਕੋਲ ਬੈਠੇ ਨੇ ਭੁਗੇਰ ਸਿੰਘ ਕੋਲ ਬੈਠੇ ਨੇ ਅਤੇ ਜਿਹੜੇ ਤਖ਼ਤ 'ਤੇ ਬੈਠ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਦਾ ਹੁਕਮ ਰੱਬ ਜੀ ਨੇ ਦਿੱਤਾ ਸੀ ਉਹ ਤਖ਼ਤ ਸਿੰਘਾਂ ਨੇ ਕਿਹਾ ਵੀ ਇਹ ਤਖ਼ਤ 'ਤੇ ਪੱਟ ਲਓ ਉਹ ਤਖ਼ਤ ਪੱਟ ਲਿਆ ਉਹਦੀ ਸਿੱਖ ਹੈ ਜਿਹੜੀ ਜੇ ਤੁਸੀਂ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਦੇ ਵਿੱਚ ਆਓ ਨਾ ਲੰਗਰ ਦੇ ਵਿੱਚ ਲੰਗਰ ਦੇ ਵਿੱਚ ਪਿਛਲੇ ਪਾਸੇ ਜਾ ਕੇ ਉੱਥੇ ਉਹ ਸਿੱਲ ਪਈ ਆ ਉੱਥੇ ਬੋਰਡ ਲਾਇਆ ਕਿ ਇਹ ਸਿੱਲ ਦਿੱਲੀ ਦੇ ਤਖ਼ਤ ਦੇ ਉੱਤੋਂ ਤੋੜ ਕੇ ਸਰਦਾਰ ਜੱਸਾ ਸਿੰਘ ਸਰਦਾਰ ਭੁਗੇਰ ਸਿੰਘ ਇਹਨਾਂ ਸਰਦਾਰਾਂ ਨੇ ਤੋੜ ਕੇ ਜਾਂਦੀ ਅਤੇ ਇਸ ਤਖ਼ਤ ਦੇ ਉੱਤੇ ਬੈਠ ਕੇ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਦਾ ਹੁਕਮ ਦਿੱਤਾ ਸੀ ਉਹ ਤਖ਼ਤ ਵੀ ਸਿੰਘਾਂ ਨੇ ਭੰਨ ਕੇ ਉੱਥੇ ਸਿੱਟਿਆ ਇੰਨੀ ਯੁੱਧ ਜਿਹੜਾ ਸੂਰਮਿਆਂ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਪੈਦਾ ਹੋਇਆ ਸੋ ਇਸੇ ਕਰਕੇ ਆਪ ਜੀ ਦੀ ਪਵਿੱਤਰ ਬਾਣੀ ਅਖੀਰ ਦੇ ਵਿੱਚ ਲਾਈ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਪਿਆਰ ਵੈਰਾਗ ਅਤੇ ਸਿਮਰਨ ਜਿਹੜਾ ਵੀ ਮਨੁੱਖ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਹੜਾ ਵੀ ਜੀਵ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਪੜ੍ਹਦਾ ਹੈ ਉਹਦੇ ਅੰਦਰ ਤਿਆਗ ਪੈਦਾ ਹੋਵੇਗਾ ਉਹਦੇ ਅੰਦਰ ਵੈਰਾਗ ਪੈਦਾ ਹੋਵੇਗਾ ਅਤੇ ਜਦੋਂ ਵੈਰਾਗ ਪੈਦਾ ਹੋ ਜਾਵੇ ਫਿਰ ਉਦੋਂ ਬਾਅਦ ਮਹਾਰਾਜ ਦੀ ਯਾਦ ਸਿਮਰਨ ਪੈਦਾ ਹੋ ਜਾਂਦਾ ਸਿਮਰਨ ਵਾਹਿਗੁਰੂ ਨੂੰ ਬੁਲਾ ਦਿੰਦਾ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜਿਹਨਾਂ ਦੀ ਸ਼ਹੀਦੀ ਆਪਾਂ ਪਿਆਰ ਨਾਲ ਬੈਠ ਕੇ ਸਰਵਨ ਕਰਦੇ ਹਾਂ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰੀਏ ਗਰੀਬ ਨਿਵਾਜ ਜੀ ਆਪਣੇ ਕੱਲਿਆਂ ਨੇ ਸੱਚ ਦੇ ਨਾਲ ਜੁੜ ਕੇ ਜਦੋਂ ਦੇ ਸੂਰਜ ਦੀ ਤਪ ਸੀ ਜਿਹੜੀ ਉਹ ਖਤਮ ਕਰ ਦਿੱਤੀ ਜਦੋਂ ਦਾ ਸੂਰਜ ਹੀ ਬੁਝਾ ਦਿੱਤਾ ਆਪਣੇ ਰਾਜ ਹੀ ਖਤਮ ਕਰ ਦਿੱਤਾ ਅਤੇ ਸਾਡੇ ਉੱਤੇ ਦਇਆ ਕਰਨੀ ਆਪਦੇ ਪਾਤ ਨੂੰ ਪਵਿੱਤਰ ਉਪਦੇਸ਼ ਆਪਦੀ ਸਿੱਖੀ ਦੇ ਅੰਦਰ ਵਸਣ ਆਪਦੇ ਸਿੱਖਾਂ ਦੇ ਹਿਰਦੇ ਅੰਦਰ ਵਸਣ ਇਹਨਾਂ ਉਪਦੇਸ਼ਾਂ ਨੂੰ ਕਮਾ ਕੇ ਜੋ ਜੁੱਤ ਆਪਨੇ ਦਿਖਾਈ ਉਹ ਆਪਦੇ ਪਿਆਰੇ ਸਿੱਖਾਂ ਦੇ ਅੰਦਰ